मैं सब तो पहले साडे स्टेट के प्रधान राजा वड़िंग जी का बड़ा शुक्रिया अदा करना कि उन्होंने एफर्ट लगा के साडी डिस्ट्रिक्ट की ब्लॉक की बॉडीज़ बनाई हैं। यह बॉडीज़ एक बड़ी इंपॉर्टेंट ऑर्गेनाइजेशन है जी। ये नाल ही ग्राउंड लैवल पर फिर असी काम कर सकते हैं, क्योंकि जिनी ऑर्गेनाइजेशन बैटर होएगी और एंड ऑब्जेक्टिव लोगों सर्विस देन दा ते उन्नी बैटर असी सर्विस दे सकते हैं। नाल ही साढ़े होर बड़े फ्रंटल ऑर्गेनाइजेशन है। मैं कुछ फ्रंटल ऑर्गेनाइजेशन के साडे डिस्ट्रिक्ट प्रधान भी अनाउंस हो गए हैं। मैं लिस्ट भी तुहानू डिस्ट्रिक्ट बॉडी की साढ़े को आई चुकी भी है, जिस तरह साढ़े एस सी सैल के डिस्ट्रिक्ट प्रधान गणेश विक्की जी एम सी साहब बने ने। साडा एक लीगल सैल है जी, उहदे भी डिस्ट्रिक्ट चेयरमैन सत्यन महाजन जी बने ने। मैं चिन्नी जी का भी मुबारकबाद दिना कि उन्हें साडे ब्लॉक के यूथ प्रधान बने ने। फिर साडी एक राजीव गांधी पंचायत ऑर्गेनाइजेशन है, वो ग्राउंड लैवल पर लोगों वास्ते काम करते ने। साडी सिस्टर रजनी जी एम सी उहदे डिस्ट्रिक्ट प्रेजिडेंट बने ने। इस तो अलावा गब्बर जी इत्थे नहीं आए, वह भी साडे ब्लॉक प्रधान ने। हैप्पी जी साडे जिहड़ी साडी मेन पीसीसी दी बॉडी है, जिहदे विच मेरे नाल वर्किंग प्रधान ने बबली जी, उहदे साडे इक रूरल दा ब्लॉक प्रधान होंदे ने। परशोत्तम जी ने साडे ब्लॉक समिति दे मैंबर भी ने। और हैप्पी जी साडे अर्बन दा ब्लॉक प्रधान बने ने। इहनां नाल 31 या 36 36 मैंबरस की कमेटीज़ बनी है। मैं सारिआं दा शुक्रिया अदा करना प्रधान जी का, पूरी ऑर्गेनाइजेशंस का, ताकि साड़ी है पहली बारी बॉडीज़ बनी है। और मैं लगता वड़िंग साहब ने अच्छा काम किया। इस तो पहले प्रधान साढ़े 4 साल रहे ने, मगर वो यह बॉडी नहीं बना पाए। शायद कांग्रेस नू इस चीज़ का बड़ा खमियाजा भुगतना पिया और अगे ऐ नहीं होएगा। मेन असी हर एक महीने 1.5 महीने बाद इतने बहने, एक दूसरे नाल गल करने। साडा मेन ऑब्जेक्टिव है, जदों असी सरकार च सी, सरकार विच साडा मेन ऑब्जेक्टिव सी काम करन दा। लोकां ने सानू काम करदे देखिया और वो काम करन दा एक नतीजा सी कि सारे कौंसलर साहिबान मैंबर साहब इत्थे ने। तुसी देखिया कि लोकां ने पहली बारी कांग्रेस नू कॉरपोरेशन च इन्नी मेजोरिटी नाल जिता के भेजिया। मैं उहदे वास्ते भी लोगों का बहुत शुक्रिया अदा करना। विधानसभा का इलैक्शन आया, बदलाव की गल आई, साडी ऑर्गेनाइजेशन कोलों भी काफ़ी गलतियां हुई हैं। और मैनू भी लगता है कभी कभी किसी चीज़ का ज़्यादा नाम आ जाए तो लोगों को मौका भी दे देना चाहिए, और लोगों ने मौका दिता आम आदमी पार्टी नूं। असी काम कर रहे हैं, मगर असी वॉच भी कर रहे हैं कि जिहड़े लोगों की हकों की लड़ाई है, पहले असी सत्ता च सी ते लोगों के डायरैक्टली काम करते सी, हुण असी ओपोजिशन च आ ते ओपोजिशन च साडा फर्ज बनता है कि जो सरकार जिस वादे करके लोगों ने वोट पाए ने, वो वादे पूरे कर रही है कि नहीं कर रही है। और साडे कोई नीडी लोगों का, जिहड़े साडे लोग ने, उन्होंने कोई हक तो नहीं मार रहे। ये सारे जमीन पर काम करने वाले ने, मोतवार पिंडा चों भी आए ने ते उन्हां नाल डिस्कशन कीती है। यह सारी चीज़ां देखते हुए एक चीज़ जरूर है, मैनू जो लगता है कि पिछले 9 साल का जिहड़ा एक्सपेरिमेंट लोगों ने किया है कांग्रेस नू पिछे करके, चलो वह भी जरूरी सी, बंदा वरते तो पता चलता है जी, वो बड़ा खराब निकलिया जी। जे मैं पंजाब की गल करा, आम आदमी पार्टी नू लोगों ने वोट बड़ी चीज़ों तो पाए सी। पहला वादा सी कि 50,000 करोड़ का रेवन्यू जनरेट होएगा साढ़े पंजाब विच, और बड़ी श्योरिटी नाल दसिया गया सी। और उस 50,000 करोड़ के रेवन्यू नाल लिंक किया गया सी लेडीज़ का 1,000 रुपए लोन लैके, नहीं मतलब रेवन्यू इकट्ठा करके कि 20,000 करोड़ माइनिंग चो कढ़ांगे। रादर सारे नू पता है कि माइनिंग दे, रेता दे, बजरी दे, आम बंदा तो अपना हुण घर भी नहीं बना सकता, उहदे रेट ही वध गए ने। और 30,000 करोड़ बजट चो कढ़ांगे, चोरी है जी, मैनू लगता है शायद 1 रुपए की भी चोरी है, नहीं कट पाए। और इस वादे के उपर 300 यूनिट की गल हुई सी, इस वादे के उपर 1,000 रुपए की गल हुई सी, इस वादे के उपर जिन्हें भी साडे इंपलॉइज़ ने गौरमेंट के, चाहे कॉन्ट्रैक्चुअल इंपलॉइज़ ने,
ਉਹਦਾ ਵੀ ਸਾਡੇ ਉੱਪਰ 7-8 ਹਜ਼ਾਰ ਕਰੋੜ ਦਾ ਇੱਕ ਖਰਚਾ ਹੈ, ਉਹਨਾਂ ਨੂੰ ਵਾਅਦੇ ਕੀਤੇ ਗਏ ਸੀ। ਇਸੀ 50 ਹਜ਼ਾਰ ਕਰੋੜ ਦੇ ਵਾਅਦੇ ਦੇ ਉੱਪਰ ਕਿਸਾਨਾਂ ਨੂੰ ਵਾਅਦੇ ਕੀਤੇ ਗਏ ਸੀ, MSP ਦੇਣ ਦੇ ਵਾਅਦੇ ਕੀਤੇ ਗਏ ਸੀ। ਇਸੀ ਵਾਅਦਿਆਂ ਦੇ ਉੱਪਰ ਪੰਜਾਬ ਨੂੰ ਇੱਕ ਇਹੋ ਜਿਹਾ ਰੰਗਲਾ ਪੰਜਾਬ ਬਣਾਉਣ ਦਾ ਵਾਅਦਾ ਕੀਤਾ ਗਿਆ ਸੀ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਫੋਰਨਰਸ ਅੰਗਰੇਜ਼ ਬਾਹਰੋਂ ਆ ਕੇ ਇੱਥੇ ਕੰਮ ਕਰਿਆ ਕਰਨਗੇ। ਅਤੇ ਪੰਜਾਬ ਦੇ ਲੋਕ ਬੜੇ ਇਮੋਸ਼ਨਲ ਨੇ। ਮੌਕਾ ਦਿੰਦਾ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਣਾ ਜੀ, ਆਈ ਡੋਂਟ ਨੋ CM ਸਾਹਿਬ ਗਰਾਊਂਡ 'ਤੇ ਕਿਉਂ ਨਹੀਂ ਉਤਰ ਰਹੇ। CM ਸਾਹਿਬ ਨੂੰ ਮੈਂ ਰਿਕੁਐਸਟ ਕਰਾਂਗਾ, CM ਸਾਹਿਬ ਜਰਾ ਤਹਿਸੀਲਾਂ 'ਚ ਜਾਓ, ਤਹਿਸੀਲਾਂ 'ਚ ਜਾ ਕੇ ਦੇਖੋ, ਤਹਿਸੀਲਾਂ 'ਚ ਜਾ ਕੇ ਕਰਪਸ਼ਨ ਦੇਖੋ। ਮੈਂ ਤਾਂ ਆਪਣੀ ਟੀਮ ਨਾਲ ਬੈਠ ਕੇ ਸਾਰਾ ਸਮਝਿਆ ਜੀ। NOC ਵਿਦਆਊਟ NOC ਦਾ ਤਾਂ ਕੋਈ ਮੁੱਦਾ ਹੀ ਨਹੀਂ ਰਿਹਾ। ਇੱਥੇ ਕੋਈ 10 ਹਜ਼ਾਰ ਰੁਪਏ ਮਰਲਾ, ਕੋਈ 20 ਹਜ਼ਾਰ ਰੁਪਏ ਮਰਲੇ ਦੀ ਗੱਲ ਕਰ ਰਿਹਾ, ਮੈਂ ਨਹੀਂ ਕਰ ਰਿਹਾ। ਤੁਸੀਂ ਚੈੱਕ ਕਰੋ, ਲੋਕਾਂ ਕੋਲੋਂ ਚੈੱਕ ਕਰੋ। ਅਤੇ ਮੈਂ ਇਹੀ ਕਹਿੰਦਾ ਕਿ ਲੋਕਾਂ ਨੂੰ ਵੀ ਕਹਿੰਦਾ, ਸਾਡੇ ਟਾਈਮ ਤੁਹਾਨੂੰ ਯਾਦ ਹੋਏਗਾ, ਤੁਸੀਂ ਸਾਰੇ ਮੇਰੇ ਜਰਨਲਿਸਟ ਭਰਾ ਭੈਣ ਤੁਸੀਂ ਉੱਥੇ ਆਏ ਸੀ, ਉਦੋਂ ਵੀ ਮੈਂ ਕਿਹਾ ਸੀ ਕਿ ਪੈਸਾ ਬਿਲਕੁਲ ਨਾ ਦੇਣਾ, ਔਰ ਮੇਰੇ ਟਾਈਮ ਆਪਣੇ ਟਾਈਮ ਅਸੀਂ ਕਿਸੇ ਨੂੰ ਲੁੱਟਣ ਨਹੀਂ ਦਿੱਤਾ ਤਹਿਸੀਲਾਂ ਵਿੱਚ। ਹੁਣ ਤੁਸੀਂ ਜਾ ਕੇ ਤਹਿਸੀਲਾਂ 'ਚ ਹਾਲ ਦਰਦ ਦੇਖੋ, ਜਿਸ ਤਰੀਕੇ ਦੀ ਰਜਿਸਟਰੀਸ ਦੀ ਕੋਸਟ, ਇੱਕ ਗਰੀਬ ਆਦਮੀ ਕੋਲੋਂ 10-10 ਮਰਲੇ ਦਾ ਲੱਖ ਰੁਪਇਆ ਲਿੱਤਾ ਜਾ ਰਿਹਾ। ਪਹਿਲੇ NOC ਦਾ ਡੰਡਾ ਦੇ ਦਿੱਤਾ, NOC ਦਾ ਇੱਕ ਰਿਸਟ੍ਰਿਕਸ਼ਨ ਲਗਾ ਦਿੱਤੀ ਕਿ ਬਿਨਾਂ NOC ਤੋਂ ਰਜਿਸਟਰੀ ਨਹੀਂ ਹੋਏਗੀ, ਮਗਰ ਬਿਨਾਂ NOC ਤੋਂ ਰਜਿਸਟਰੀਸ ਦੀ ਰਜਿਸਟਰੀਜ਼ ਹੋ ਰਹੀ ਹੈ। ਮੈਂ ਜਦੋਂ ਇਹ ਰਿਕਾਰਡ ਨਿਕਲਣੇ ਨੇ ਉਦੋਂ ਸਾਰਿਆਂ ਨੂੰ ਪਤਾ ਚੱਲ ਹੀ ਜਾਣਾ, ਅਤੇ ਮੈਂ ਇਹੀ ਕਹਾਂਗਾ, DC ਸਾਹਿਬ ਨੂੰ ਵੀ ਕਹਾਂਗਾ ਔਰ ਸਾਰਿਆਂ ਨੂੰ ਕਹਾਂਗਾ ਕਿ ਇਹ ਚੋਰੀ ਰੋਕੀ ਜਾਏ। ਆਮ ਆਦਮੀ ਬੜੀ ਮੁਸ਼ਕਿਲ ਨਾਲ ਅੱਜ ਆਪਣਾ ਗੁਜ਼ਾਰਾ ਕਰ ਰਿਹਾ ਔਰ ਉਹਨਾਂ ਨੂੰ ਰਾਹਤ ਦਿੱਤੀ ਜਾਏ। ਦੂਸਰੀ ਗੱਲ, ਸਾਡੀ ਭੈਣਾਂ ਨੇ, ਲੇਡੀਜ਼ ਨੇ 1,000 ਰੁਪਏ ਪਿੱਛੇ ਵੋਟ ਪਾਇਆ ਸੀ, ਉੱਥੇ ਇੱਕ ਕਲੀਅਰ ਗੱਲ ਕੇਜਰੀਵਾਲ ਸਾਹਿਬ ਵੱਲੋਂ ਹੋਈ ਸੀ, ਉਦੋਂ ਤਾਂ ਸ਼ਾਇਦ ਭਗਵੰਤ ਮਾਨ ਜੀ ਅਨਾਊਂਸ ਵੀ ਨਹੀਂ ਸੀ ਹੋਏ ਚੀਫ ਮਿਨਿਸਟਰ, ਕਿ ਪਹਿਲੀ ਕੈਬਿਨਟ ਵਿੱਚ ਇਹ ਬਜਟ ਅਪਰੂਵ ਕਰਕੇ ਹਰ ਭੈਣ ਦੇ ਘਰ ਉਹਨਾਂ ਦੇ ਅਕਾਊਂਟ ਵਿੱਚ 1,000 ਰੁਪਏ ਦਿੱਤਾ ਜਾਏਗਾ। 1 ਕਰੋੜ ਬੈਨੀਫਿਸ਼ਰੀਜ਼ ਨੇ ਜੀ, ਫਰੋਮ 18 ਈਅਰਸ ਟਿਲ 58 ਈਅਰਸ, ਕਿਉਂਕਿ ਜਿਹੜੇ ਪੈਨਸ਼ਨਰਸ ਨੇ, ਜਿਹੜੇ 58 ਸਾਲ ਤੋਂ ਉੱਪਰ ਨੇ, ਉਹਨਾਂ ਨੂੰ ਸਾਡੀ ਸਰਕਾਰ ਨੇ ਆਲਰੇਡੀ 1,500 ਰੁਪਇਆ ਕਰ ਦਿੱਤਾ ਸੀ। 500 ਰੁਪਏ ਤੋਂ ਅਸੀਂ ਲਿਆ ਸੀ ਪਿਛਲੀ ਜਿਹੜੀ ਅਕਾਲੀ BJP ਦੀ ਸਰਕਾਰ ਸੀ, ਤੁਹਾਨੂੰ ਯਾਦ ਹੋਏਗਾ, ਉਹਦੇ ਵਿੱਚ 250 ਤੋਂ ਲਾਸਟ ਕੁਛ ਕਰ ਗਏ ਸੀ, ਮਗਰ ਅਸੀਂ 1,500 ਰੁਪਏ ਫਾਈਨਲੀ ਆਪਣੇ ਜਿਹੜੇ 58 ਸਾਲ ਤੋਂ ਉੱਪਰ ਪੈਨਸ਼ਨਰਸ ਨੇ ਉਹਨਾਂ ਨੂੰ ਅਸੀਂ ਪੈਸਾ ਦਿੱਤਾ। ਮਗਰ ਜਿਹੜਾ ਇਹ 1,000 ਰੁਪਇਆ, ਅੱਜ ਮੇਰੀ ਇੱਥੇ ਕੌਂਸਲਰ ਸਾਹਿਬਾਨ ਨੇ ਸਾਰੇ ਇੱਕੋ ਹੀ ਗੱਲ ਕਰ ਰਹੇ ਸੀ ਕਿ ਇਹ ਕਹਿੰਦੇ ਅਸੀਂ ਆਪਣੀ ਭੈਣਾਂ ਦੀ ਹੱਕ ਦੀ ਲੜਾਈ ਅਸੀਂ ਲੜਾਂਗੇ। ਉਹਨਾਂ ਦਾ 12,000 ਕਰੋੜ ਚਾਹੀਦਾ ਜੀ, ਜੇ 1 ਸਾਲ ਦਾ ਦੇਖਿਆ ਜਾਏ, 1.5 ਸਾਲ ਹੋ ਗਈ ਸਰਕਾਰ ਨੂੰ, 18,000 ਕਰੋੜ ਰੁਪਇਆ ਬਕਾਇਆ ਪੰਜਾਬ ਸਰਕਾਰ ਨੂੰ ਪਹਿਲੇ ਭੈਣਾਂ ਦਾ ਦੇਣਾ ਚਾਹੀਦਾ, ਫਿਰ ਇਮੀਡੀਏਟਲੀ ਉਹਨਾਂ ਦਾ 1,000 ਰੁਪਇਆ ਸ਼ੁਰੂ ਕਰਨਾ ਚਾਹੀਦਾ ਸੀ। ਚਾਹੁੰਦੇ ਉਹਨਾਂ ਨੂੰ ਪੈਸਾ ਮਿਲੇ, ਮਗਰ ਮੈਨੂੰ ਹੁਣ ਸੁਣਨ 'ਚ ਆ ਰਿਹਾ ਕਿ ਕੋਈ ਕੰਡੀਸ਼ਨਾਂ ਲਗਾ ਰਹੇ ਨੇ ਕਿ ਕਿਸੇ ਤਰੀਕੇ ਨਾਲ ਪਾਰਲੀਮੈਂਟ ਦਾ ਇਲੈਕਸ਼ਨ ਕੱਢ ਲਈਏ, ਕਿਸੇ ਤਰੀਕੇ ਨਾਲ ਪਹਿਲੇ 2022 'ਚ ਬੇਵਕੂਫ ਬਣਾ ਕੇ 92 ਸੀਟਾਂ ਜਿੱਤ ਲਈਆਂ, ਹੁਣ ਕਿਸੇ ਤਰੀਕੇ ਨਾਲ ਹੁਣ ਬੇਵਕੂਫ ਬਣਾ ਕੇ ਅਸੀਂ ਕੋਈ 2-3 ਮਹੀਨੇ ਪੈਸਾ ਪਾ ਦਈਏ ਅਤੇ ਵੋਟ ਲੈ ਜਾਈਏ, ਔਰ ਪੈਸਾ ਇੰਨਾ ਹੈ ਨਹੀਂ। ਹੁਣ ਸ਼ਾਇਦ ਸੁਣਨ 'ਚ ਆ ਰਿਹਾ ਕਿ 20-25% ਲੇਡੀਜ਼ ਤੋਂ ਸ਼ੁਰੂ ਕਰਨਾ ਚਾਹ ਰਹੇ ਨੇ, 75% ਲੇਡੀਜ਼, 75 ਲੱਖ ਸਾਡੀ ਭੈਣਾਂ ਦਾ ਹੱਕ ਮਾਰ ਕੇ ਅਜੇ 25 ਲੱਖ ਪਤਾ ਨਹੀਂ ਕੀ ਫਾਰਮੂਲਾ ਬਣਾਉਂਦੇ ਨੇ ਦੇਣਾ ਚਾਹ ਰਹੇ ਨੇ। ਅਤੇ ਮੈਂ ਇਹੀ ਕਹਾਂਗਾ ਸਰਕਾਰ ਨੂੰ ਕਿ ਐਸਾ ਨਾ ਕਰੋ, ਜੇ ਤੁਸੀਂ ਵਾਅਦਾ ਕੀਤਾ ਸੀ ਪੂਰਾ ਕਰੋ। ਔਰ ਮੈਨੂੰ ਪਤਾ ਕਿ ਇਹਨਾਂ ਨੇ ਲੋਨ ਲੈ ਕੇ ਵਾਅਦਾ ਕਰਨਾ, ਹੁਣ ਸਰਕਾਰ ਕੋਲ ਇੰਨਾ ਵੀ ਪੈਸਾ ਨਹੀਂ ਬਚਿਆ ਕਿ ਲੋਨ ਲੈ ਕੇ ਕਰ ਸਕਣ, ਔਰ ਇਹ ਨਾ ਕਰਿਓ ਕਿ 3-4 ਮਹੀਨੇ ਵਾਸਤੇ ਤੁਸੀਂ ਕਰ ਦਿਓ। ਇੱਕ ਮਾਤਰ ਸ਼ਕਤੀ, ਇੱਕ ਜਿਹੜੀ ਵਿਮੈਨ ਸ਼ਕਤੀ ਹੈ, ਉਹਨੂੰ ਅੰਡਰ ਐਸਟੀਮੇਟ ਨਾ ਕਰਿਓ। ਜੇ ਤੁਸੀਂ ਕਰਨਾ ਤਾਂ 4 ਸਾਲ ਜਿਹੜੇ ਤੁਹਾਡੇ 3.5 ਸਾਲ ਰਹਿ ਗਏ ਨੇ, ਉਹਨੂੰ ਪੂਰਾ ਚਲਾਇਓ। ਸਰ ਇੰਡਸਟਰੀ ਮੈਨੂੰ ਪੂਰਾ ਕਰਨ ਦਿਓ ਜੀ, ਮੈਂ 1.5-2 ਮਹੀਨੇ ਬਾਅਦ ਤੁਹਾਡੇ ਨਾਲ ਬਹਿਣਾ। ਲੈਟ ਮੀ ਸਪੀਕ, ਸੋਰੀ ਆਈ ਐਮ ਇੰਟਰਪਟਡ ਯੂ, ਆਈ ਐਮ ਵੈਰੀ ਸੋਰੀ। ਮੇਰਾ ਵਪਾਰੀਆਂ ਦਾ ਸ਼ਹਿਰ ਹੈ ਜੀ,
ਅਸੀਂ ਹਮੇਸ਼ਾ ਇੱਕ ਇੱਕ ਦੁਕਾਨ 'ਤੇ ਚਾਰ ਚਾਰ ਬੱਚੇ ਕੰਮ ਕਰ ਰਹੇ ਨੇ ਸਭ। ਕਰੋਨਾ ਦਾ ਟਾਈਮ ਆਇਆ, ਮੇਰੀ ਸਭ ਤੋਂ ਪਹਿਲੇ ਸਾਡੀ ਸਾਰੀ ਟੀਮ ਦੀ ਇੱਕੋ ਪ੍ਰਾਇਰਟੀ ਰਹੀ, ਅਸੀਂ ਕਿਸੇ ਦੀ ਦੁਕਾਨ ਨਹੀਂ ਬੰਦ ਹੋਣ ਦਿੱਤੀ। ਮੇਰੇ ਜਸੂਰ ਦੇ ਵਪਾਰੀ ਸੀ 250-300, ਉਹਨਾਂ ਦੀ ਵੀ ਲੜਾਈ ਲੜ ਕੇ ਅਸੀਂ ਉਹਨਾਂ ਦੀ ਵੀ ਦੁਕਾਨਾਂ ਉੱਥੇ ਵੀ ਅਸੀਂ ਖੁਲਵਾਈਆਂ, ਉਹਨਾਂ ਦਾ ਵੀ ਕੰਮ ਚੱਲਣ ਦਿੱਤਾ। ਕਿਉਂਕਿ ਮੇਰੀ ਪ੍ਰਾਇਰਟੀ ਹੈ, ਮੈਂ ਆਪੇ ਇੱਕ ਨੌਕਰੀ ਕਰਕੇ ਬੜੀ ਛੋਟੀ ਨੌਕਰੀ ਤੋਂ ਉੱਠੇ ਦਾ, ਅਤੇ ਮੈਨੂੰ ਪਤਾ 2000 ਰੁਪਇਆ ਮਹੀਨਾ ਕੀ ਵੈਲਿਊ ਹੁੰਦੀ ਹੈ। ਹੁਣ ਤੁਸੀਂ 300 ਯੂਨਿਟ ਫ੍ਰੀ ਦਿੱਤਾ, ਸਾਡੀ ਸਰਕਾਰਾਂ ਵੀ ਦੇ ਰਹੀਆਂ, ਤੁਸੀਂ 300 ਯੂਨਿਟ ਫ੍ਰੀ ਦਿੱਤਾ, ਵੈਲਕਮ, ਅੱਛਾ ਕੀਤਾ, ਲੋੜ ਹੈ ਲੋਕਾਂ ਨੂੰ। ਮਗਰ ਤੁਹਾਨੂੰ ਰੇਟ ਵਧਾ ਕੇ, ਕਮਰਸ਼ਲ ਦੇ ਰੇਟ ਕਿਉਂ ਵਧਾਏ ਤੁਸੀਂ? ਮੇਰੇ ਪਠਾਨਕੋਟ ਦੀ ਡਿਸਟ੍ਰਿਕਟ 'ਚ ਹੀ ਮੇਰੇ ਜਿਹੜੇ ਸ਼ਹਿਰ ਦੇ ਵਿੱਚ 13,000 ਕਮਰਸ਼ਲ ਕਨੈਕਸ਼ਨ ਨੇ ਜੀ, ਪਰ ਯੂਨਿਟ ਉਹਨਾਂ ਦਾ 300 ਰੁਪਇਆ ਵਧਾ ਦਿੱਤਾ। ਵਪਾਰੀ ਕਦੀ ਨਹੀਂ ਬੋਲੇਗਾ ਜੀ, ਵਪਾਰੀ ਨੇ ਸਵੇਰੇ ਆ ਕੇ 6 ਵਜੇ ਦੁਕਾਨ 8 ਵਜੇ ਦੁਕਾਨ ਖੋਲ੍ਹਣੀ ਹੈ, ਵਪਾਰੀ ਵਿਚਾਰੇ ਨੇ ਰਾਤੀ 9-10 ਵਜੇ ਤੱਕ ਮਿਹਨਤ ਕਰਕੇ ਘਰ ਜਾਣਾ, ਉਹਦੇ ਕੋਲ ਧਰਨੇ ਦੇਣ ਦਾ, ਉਹਨਾਂ ਕੋਲ ਪ੍ਰੋਟੈਸਟ ਕਰਨ ਦਾ ਕੋਈ ਸਮੇਂ ਥੋੜ੍ਹੇ ਨਾ ਪੈਦਾ। ਮਗਰ ਉਹ ਚੁੱਪ ਕਰਕੇ ਆਪਣਾ ਸਮੇਂ ਕੱਢ ਰਹੇ ਨੇ। ਹੁਣ ਉਹਨਾਂ ਦੇ 13,000 ਜਿਹੜੇ ਕਮਰਸ਼ਲ ਕਨੈਕਸ਼ਨ ਨੇ, ਉਹਨਾਂ ਨੂੰ ਤੁਸੀਂ 3-3 ਰੁਪਏ ਯੂਨਿਟ ਐਕਸਟਰਾ ਲਗਾ ਦਿੱਤਾ। ਜੇ ਤੁਸੀਂ ਵਪਾਰ ਹੀ ਖਤਮ ਕਰ ਦਿਓਗੇ ਤਾਂ 300 ਰੁਪਏ ਯੂਨਿਟ ਦੇਣ ਦਾ ਜਿਹੜਾ ਪੈਸਾ ਹੈ, ਦੁਕਾਨਾਂ ਹੀ ਬੰਦ ਕਰੋਗੇ ਤਾਂ ਪੈਸਾ ਉਹੀ ਟੈਕਸ ਦਿੰਦੇ ਨੇ, ਇਹ ਕਿਸ ਤਰ੍ਹਾਂ ਦਿਓਗੇ? ਇੰਡਸਟਰੀ ਦਾ ਤੁਸੀਂ ਰੇਟ ਵਧਾ ਦਿੱਤਾ। ਮੈਂ ਪੈਪਸੀ ਦੀ ਫੈਕਟਰੀ ਲੈ ਕੇ ਆਇਆ, ਇਹਨਾਂ ਨੇ ਕਿਹੜੀ ਫੈਕਟਰੀ ਹੁਣ ਲੈ ਕੇ ਆਏ ਨੇ ਇੱਥੇ? ਰਾਜਸਥਾਨ, ਯੂਪੀ, ਮੱਧ ਪ੍ਰਦੇਸ਼, ਕਿੰਨੇ ਸਟੇਟ ਨੇ, ਈਵਨ ਸਾਡੇ ਬਗਲ ਵਾਲਾ J&K, ਇੰਨੇ ਸ਼ੋਪਸ ਨੇ। ਤੁਸੀਂ ਜਿਹੜੀ ਇੱਕ ਇੰਡਸਟਰੀ ਵਾਸਤੇ ਬੇਸਿਕ ਰੋ ਮਟੀਰੀਅਲ ਪਾਵਰ ਹੁੰਦਾ ਜੀ, ਹੁਣ ਤੁਸੀਂ ਉਹਨਾਂ ਦਾ ਕਮਰਸ਼ਲ ਦਾ ਇੰਡਸਟਰੀ ਦਾ ਰੇਟ ਹੀ ਵਧਾ ਦਿੱਤਾ। ਹਾਓ ਦੇ ਕੈਨ ਕੰਪੀਟ ਵਿਦ ਅਦਰ ਸਟੇਟਸ ਇਨ ਟਰਮਸ ਆਫ ਪ੍ਰੋਡਕਟਸ ਵਿਚ ਦੇ ਆਰ ਮੈਨੂਫੈਕਚਰਿੰਗ? ਜਿਹੜਾ ਉਹ ਪ੍ਰੋਡਕਟ ਆਪਣਾ ਮੈਨੂਫੈਕਚਰ ਕਰ ਰਹੇ ਨੇ, ਜੇ ਰੋ ਮਟੀਰੀਅਲ, ਬੇਸਿਕ ਰੋ ਮਟੀਰੀਅਲ ਇਜ਼ ਪਾਵਰ ਟੂਡੇ, ਜੇ ਉਹ ਤੁਸੀਂ ਕਰ ਦਿਓਗੇ ਤਾਂ ਉਹ ਤਾਂ ਵਿਚਾਰੇ ਦੌੜ ਕੇ ਬਾਹਰ ਹੀ ਜਾਣਗੇ। ਪਿੱਛੇ ਮੈਨੂੰ ਬੜਾ ਦੁੱਖ ਲੱਗਿਆ ਜੀ ਕਿ ਸਾਡੇ ਪੰਜਾਬ ਦੇ ਇੰਡਸਟਰੀਜ਼ ਨੇ UP 'ਚ ਜਾ ਕੇ ਮੀਟਿੰਗ ਕੀਤੀ, ਹੁਣ ਸਰਕਾਰਾਂ ਡਰਾਉਂਦੀਆਂ ਚੁੱਪ ਚੁੱਪ ਇੱਥੇ ਆਪਣੀ ਇੰਡਸਟਰੀਆਂ ਸ਼ਿਫਟ ਕਰਨਗੇ। ਅਤੇ ਮੈਂ ਸਰਕਾਰ ਨੂੰ ਇਹੀ ਕਹਾਂਗਾ, ਤੁਸੀਂ ਦਿਓ ਫ੍ਰੀ, ਮਗਰ ਨੋਟ ਐਟ ਦੀ ਕੋਸਟ, ਕਿ ਜਿਹੜਾ ਬੰਦਾ ਟੈਕਸ ਦੇ ਰਿਹਾ, ਜਿਹਦੇ ਕੋਲੋਂ ਟੈਕਸ ਕਮਾ ਕੇ ਤੁਸੀਂ ਅੱਗੇ ਵੰਡਣਾ, ਜਿਹਦੇ ਕੋਲੋਂ ਟੈਕਸ ਕਮਾ ਕੇ ਤੁਸੀਂ ਅੱਗੇ ਦੇਣਾ, ਉਹਨਾਂ ਨੂੰ ਹਾਰਮ ਨਾ ਕਰੋ, ਉਹਨਾਂ ਨੂੰ ਬੰਦ ਨਾ ਕਰੋ। ਜਿਸ ਦਿਨ ਪੰਜਾਬ 'ਚ ਵਪਾਰੀ ਮਰ ਗਿਆ, ਜਿਸ ਦਿਨ ਪੰਜਾਬ 'ਚ ਇੰਡਸਟਰੀਜ਼ ਡਾਊਨ ਹੋ ਗਿਆ, ਉਸ ਦਿਨ ਇਹ ਜਿਹੜਾ ਪੈਸਾ ਅਸੀਂ ਥੋੜ੍ਹਾ ਬਹੁਤ ਚਲਾਉਣ ਵਾਲਾ ਕੰਮ ਕਰਨੇ ਆ, ਉਹ ਵੀ ਨਹੀਂ ਚੱਲਣਾ। ਥਰਡਲੀ, ਡਿਵੈਲਪਮੈਂਟ, ਜ਼ੀਰੋ ਡਿਵੈਲਪਮੈਂਟ। ਡਿਵੈਲਪਮੈਂਟ ਤੋਂ ਬਿਨਾਂ ਅਸੀਂ ਅੱਗੇ ਕਿਸ ਤਰ੍ਹਾਂ ਜਾਵਾਂਗੇ? ਜੋ ਪੈਸਾ ਮੈਂ ਆਪਣੇ ਟਾਈਮ ਲੈ ਕੇ ਆਇਆ ਸੀ ਜੀ, ਉਹਦੇ ਵਿੱਚ ਕੁਛ ਟੈਂਡਰ ਰਹਿ ਗਏ ਸੀ, ਕਾਰਪੋਰੇਸ਼ਨ ਦੇ ਉਹੀ ਕੰਮ ਚੱਲ ਰਿਹਾ। ਤੁਸੀਂ ਪਿੰਡਾਂ ਵਿੱਚ ਚੈੱਕ ਕਰੋ, ਕਿਸੇ ਪਿੰਡ ਵਿੱਚ 10 ਲੱਖ, ਕਿਸੇ ਪਿੰਡ ਵਿੱਚ 15 ਲੱਖ, ਹਜੇ ਵੀ ਸਾਡੇ ਟਾਈਮ ਦਾ ਪੇਦ ਹੈ, ਉਹ ਵੀ ਨਹੀਂ ਲਗਾ ਪਾ ਰਹੇ। ਨਵੀਂ ਦੀ ਤਾਂ ਗੱਲ ਹੀ ਨਹੀਂ, 1.5 ਸਾਲ ਹੋ ਗਿਆ ਸਰਕਾਰ ਆਏ, ਮੈਂ ਪਿਛਲੇ 8-9 ਮਹੀਨੇ ਤੋਂ ਇੱਕੋ ਹੀ ਕਹਾਣੀ ਸੁਣ ਰਿਹਾ, 5 ਕਰੋੜ ਕੇ ਟੈਂਡਰ ਲੱਗ ਰਹੇ ਹੈ, 5 ਕਰੋੜ ਕੇ ਟੈਂਡਰ ਲੱਗ ਰਹੇ ਹੈ। ਅਜੇ ਤੱਕ 5 ਕਰੋੜ ਦੇ ਨਾ ਟੈਂਡਰ ਲੱਗੇ, ਨਾ 5 ਕਰੋੜ ਦਾ ਕੰਮ ਹੋਇਆ। ਇਹ ਸਰਕਾਰ ਕੀ ਕਰ ਰਹੀ ਹੈ? 5 ਕਰੋੜ ਨਾਲ ਪਠਾਨਕੋਟ ਦਾ ਕੀ ਹੋਣਾ ਸਾਹਿਬ? ਮੈਂ ਜਦੋਂ ਕੰਮ ਕਰਕੇ ਗਿਆ ਸੀ, ਮੈਂ ਵਾਅਦਾ ਕੀਤਾ ਸੀ ਲੋਕਾਂ ਨੂੰ ਕਿ 100 ਕਰੋੜ ਦੇ ਕਰੀਬ ਆਲਰੇਡੀ ਸੀਵਰੇਜ ਪਾਣੀ ਦਾ ਕੰਮ ਕਰਾ ਕੇ ਲੋਕਾਂ ਨੂੰ ਅਸੀਂ 20,000 ਪਾਣੀ ਦੇ ਕਨੈਕਸ਼ਨ, 10-20,000 ਸੀਵਰੇਜ ਦੇ ਕਨੈਕਸ਼ਨ, 10-15,000 ਪਾਣੀ ਦਾ ਫਰੈਸ਼ ਕਨੈਕਸ਼ਨ, 20 ਕੁ ਟਿਊਬਵੈੱਲ, ਇਹ ਸਾਰੇ ਅਸੀਂ ਬਣਾ ਕੇ ਗਏ ਹਾਂ। ਹਜੇ ਵੀ ਸਾਡੇ ਸ਼ਹਿਰ ਨੂੰ ਪੁਰਾਣੀ ਪਾਈਪਾਂ ਹਜੇ ਪਈਦੀਆਂ, ਅਜੇ ਵੀ ਸਾਡੇ ਸ਼ਹਿਰ ਦੀਆਂ 100 ਕਿਲੋਮੀਟਰ ਦੇ ਕਰੀਬ ਸੀਵਰੇਜ ਦੀ ਪਾਈਪ ਔਰ ਕੁਛ 150 ਕਿਲੋਮੀਟਰ ਦੇ ਕਰੀਬ ਵਾਟਰ ਦੀ ਪਾਈਪ ਰਿਪਲੇਸ ਹੋਣ ਵਾਲੀ ਹੈ। ਅਜੇ ਵੀ ਸਾਡੇ ਸ਼ਹਿਰ ਵਿੱਚ ਮਿਨੀਮਮ 70-80 ਕਰੋੜ ਰੁਪਇਆ ਹੋਰ ਲੱਗਣਾ। ਸਾਡੀ ਸਰਕਾਰ ਆਉਂਦੀ ਤਾਂ ਅਸੀਂ ਕਰ ਦਿੰਦੇ, ਹੁਣ ਉਹ ਕੌਣ ਕਰੇਗਾ? ਮੈਂ ਸਰਕਾਰ ਨੂੰ ਕਹਾਂਗਾ, ਡਿਵੈਲਪਮੈਂਟ ਦੇ ਪੈਸੇ ਦਿਓ, 5-5 ਕਰੋੜ ਨਾਲ ਥੋੜ੍ਹੇ ਨਾ ਸਾਡੇ ਇਲਾਕਿਆਂ ਦੀ ਡਿਵੈਲਪਮੈਂਟ ਹੋ ਜਾਣੀ ਹੈ, ਡਿਵੈਲਪਮੈਂਟ ਜ਼ੀਰੋ। ਇੱਕ ਚੀਜ਼ ਬੜੀ ਬੁਰੀ ਲੱਗੀ ਜੀ, ਦਾ ਫਸਟ ਥਿੰਗ ਅਸੀਂ ਅਰੈਸਟ ਕੀਤੀ ਸੀ ਪਠਾਨਕੋਟ ਵਿੱਚ, ਦੈਟ ਵਾਜ਼ ਡਰੱਗਸ, ਐਂਡ ਆਈ ਵਾਜ਼ ਸੋ ਪਰਟੀਕੁਲਰ। ਤੁਸੀਂ ਸਾਰਿਆਂ ਨੂੰ, ਤੁਹਾਨੂੰ ਪਤਾ ਹੈ ਕਿ ਇੱਥੇ ਛੰਨੀ ਬੇਲੀ ਪਿੰਡ ਦਾ ਬੜਾ ਕੰਮ ਸੀ, ਅਸੀਂ ਮੈਂ ਇੰਨਾ ਪਰਟੀਕੁਲਰ ਸੀ, ਇੱਕ ਇੱਕ ਚੀਜ਼ ਸਾਡੇ ਪੁਲਿਸ ਵਾਲੇ, ਸਾਡੇ ਲੋਕ, ਪੁਲਿਸ ਇਕੱਲਾ ਨਹੀਂ ਕਰ ਸਕਦੀ, ਸਾਡੇ ਸਾਰੇ MC ਸਾਹਿਬਾਨ, ਸਾਡੇ ਸਰਪੰਚ ਸਾਹਿਬਾਨ, ਸਾਡੇ ਬੂਥ ਏਜੰਟ, ਪੋਲਿੰਗ ਬੂਥ ਏਜੰਟ ਗਰਾਊਂਡ 'ਤੇ ਜਾ ਕੇ ਨੋਟਿਸ ਕਰਦੇ ਸੀ ਕੌਣ ਡਰੱਗ ਲਿਆ ਰਿਹਾ, ਕੌਣ ਕੀ ਕਰ ਰਿਹਾ। ਡਰੱਗਸ ਤੁਸੀਂ ਰੋਕ ਨਹੀਂ ਕੀ,
ਤੁਸੀਂ ਤੇ ਡਰੱਗ ਹੀ ਡਰੱਗ ਤੁਸੀਂ ਜਾ ਕੇ ਦੇਖੋ, ਤੁਹਾਡੇ ਕੋਲ ਫੀਡਬੈਕ ਨਹੀਂ ਹੈ ਕਿਆ? ਤੁਹਾਨੂੰ ਵੀ ਬੋਲਣਾ ਚਾਹੀਦਾ, ਤੁਸੀਂ ਦੱਸੋ ਡਰੱਗਸ ਦਾ ਕੀ ਹਾਲ ਹੈ ਪਠਾਨਕੋਟ ਵਿੱਚ, ਪੂਰੇ ਪੰਜਾਬ ਵਿੱਚ, ਜਿਹੜੀ ਇੱਕ ਬੇਸਿਕ ਚੀਜ਼ ਜੇ ਯੂਥ ਹੀ ਨਹੀਂ ਤੁਸੀਂ ਸੰਭਾਲ ਪਾਓਗੇ ਤਾਂ ਅਸੀਂ ਉਹਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਵਾਂਗੇ? ਡਰੱਗਸ ਦੇ ਮਾਮਲੇ 'ਚ ਫੇਲੀਅਰ, ਲਾਅ ਐਂਡ ਆਰਡਰ ਕੋਈ ਵੀ ਕਿਸੇ ਨੂੰ ਵੀ ਧਮਕੀ ਦੇ ਦਿੰਦਾ, ਕੋਈ ਕਿਸੇ ਨੂੰ ਵੀ ਚੱਕ ਲੈਂਦਾ, ਕੋਈ ਕਿਸੇ ਨੂੰ ਵੀ ਮਾਰ ਦਿੰਦਾ। ਜਦੋਂ ਇਹ ਸਾਰੀਆਂ ਚੀਜ਼ਾਂ ਹੋ ਜਾਂਦੇ ਨੇ, ਉਹਨੂੰ ਡਾਈਵਰਟ ਕਰਨ ਵਾਸਤੇ ਕੋਈ ਵੀ ਮੁੱਦਾ ਚੱਕ ਲੈਂਦੇ ਨੇ, ਅਤੇ ਲਾਅ ਐਂਡ ਆਰਡਰ ਜ਼ੀਰੋ, ਡਿਵੈਲਪਮੈਂਟ ਜ਼ੀਰੋ, ਵਪਾਰੀਆਂ ਦੇ ਉੱਪਰ ਟੈਕਸ ਲਾਈ ਜਾਂਦੇ ਹੋ, ਵਾਅਦੇ ਆਪਣੇ ਪੂਰੇ ਨਹੀਂ ਕਰ ਜਾਂਦੇ, ਫਿਰ ਰੰਗਲਾ ਪੰਜਾਬ, ਰੰਗਲਾ ਪੰਜਾਬ। ਅਤੇ ਮੈਂ ਵੜਿੰਗ ਸਾਹਿਬ ਦੀ ਗੱਲ 'ਤੇ ਐਗਰੀ ਕਰਨਾ, ਇਹ ਰੰਗਲਾ ਪੰਜਾਬ ਨਹੀਂ, ਇਹ ਮਸ਼ਹੂਰੀਆਂ ਦੀ ਸਰਕਾਰ ਹੈ, ਜਿਹੜੀ ਖੋਖਲੀ ਮਸ਼ਹੂਰੀਆਂ ਹੁੰਦੀਆਂ ਨਾ, ਫਜ਼ੂਲ ਵਿੱਚ ਬੋਲੀ ਜਾਣਾ। ਅਤੇ ਆਈ ਥਿੰਕ ਮੈਂ ਆਮ ਆਦਮੀ ਪਾਰਟੀ ਨੂੰ ਇਹੀ ਕਹਾਂਗਾ ਕਿ ਪਲੀਜ਼ ਲੈਟ ਅਸ ਡੂ ਸਮ ਰੀਅਲ ਬਿਜ਼ਨਸ, ਔਰ ਲੋਕਾਂ ਨੂੰ ਫਾਇਦਾ ਦਿਉ, ਸਾਡੀ ਕਾਰਪੋਰੇਸ਼ਨ ਨੂੰ ਕੋਈ 20-25 ਕਰੋੜ ਰੁਪਇਆ ਦਿਉ, ਤਾਂ ਕਿ ਆਪਣੇ ਵਾਰਡਾਂ ਵਿੱਚ 50-50 ਵਾਰਡ ਨੇ, 50-50 ਲੱਖ ਰੁਪਏ ਦਾ ਅਤੇ ਲੋਕ ਕੰਮ ਕਰਵਾ ਸਕਣ। ਅਸੀਂ ਪਾਰਕਸ ਬਣਾਏ ਦੇ ਹੈ, ਅਸੀਂ ਗੇਟਸ ਬਣਾਏ ਦੇ ਹੈ, ਅਸੀਂ ਮੈਰਿਜ ਪੈਲਸ 20-25 ਮੈਰਿਜ ਪੈਲਸ ਬਣਾਏ ਦੇ ਹੈ, ਤੁਸੀਂ ਉਹ ਵੀ ਨਹੀਂ ਉਹਨਾਂ ਨੂੰ ਮੇਨਟੇਨ ਨਹੀਂ ਕਰਨਾ ਕਿਆ? ਉਹਦੇ ਵਾਸਤੇ ਪੈਸਾ ਨਹੀਂ ਚਾਹੀਦਾ ਕਿਆ? ਕੋਈ ਵੀ ਚੀਜ਼ ਘਰ ਵੀ ਬਣਾਉਂਦੇ ਹੋ, ਉਹ ਵੀ ਟੁੱਟਦਾ, ਉਹਨੂੰ ਮੇਨਟੇਨ ਕਰਨ ਵਾਸਤੇ ਪੈਸੇ ਚਾਹੀਦੇ ਨੇ। ਪਲੀਜ਼ ਗਿਵ ਮਨੀ ਟੂ ਪਠਾਨਕੋਟ, ਪਠਾਨਕੋਟ ਨੂੰ ਕੋਈ ਪੈਸਾ ਹੀ ਨਹੀਂ ਆ ਰਿਹਾ ਸਾਹਿਬ। ਅਤੇ ਇਹ ਐਡੇ ਵੱਡੇ ਮੁੱਦੇ ਨੇ, ਮੈਨੂੰ ਲੱਗਦਾ ਕਿ ਇੱਕ ਸਰਕਾਰ ਡਿਵੈਲਪਮੈਂਟ ਤੋਂ ਲੈ ਕੇ, ਲਾਅ ਐਂਡ ਆਰਡਰ ਤੋਂ ਲੈ ਕੇ, ਡਰੱਗਸ ਤੋਂ ਲੈ ਕੇ, ਆਪਣੀ ਓਨ ਕਮਿਟਮੈਂਟਸ ਤੋਂ ਲੈ ਕੇ ਹਰ ਚੀਜ਼ 'ਚ ਫੇਲੀਅਰ ਹੈ। ਕਦੀ ਰਾਸ਼ਨ ਕਾਰਡ ਕੱਢ ਦਿੰਦੇ ਨੇ, ਫਿਰ ਜਦੋਂ ਰੌਲਾ ਪੈਂਦਾ ਰਾਸ਼ਨ ਕਾਰਡ ਬਣਾ ਦਿੰਦੇ ਨੇ, ਸਮਝ ਨਹੀਂ ਲੱਗ ਰਹੀ, ਤਹਿਸੀਲਾਂ 'ਚ ਬੁਰਾ ਹਾਲ ਹੈ। ਤਾਂ ਆਈ ਥਿੰਕ ਗੌਰਮੈਂਟ ਸ਼ੁੱਡ ਡੂ ਸਮ ਰੀਅਲ ਬਿਜ਼ਨਸ, ਅਤੇ ਜ਼ਮੀਨ 'ਤੇ ਕੰਮ ਕਰਨਾ ਚਾਹੀਦਾ। ਹੁਣ ਮੈਂ ਦੂਜੀ ਗੱਲ ਕਰਨਾ ਜੀ, ਚਲਾਨਸ 200 ਰੁਪਏ ਲਗਾ ਦਿਉ ਉਹਨੂੰ, ਪੈਨਸ਼ਨਰਸ ਨੂੰ ਚਲਾਨ ਇਕੱਠੇ ਕਰ ਲਓ, ਇੱਥੋਂ ਇਕੱਠੇ ਕਰ ਲਓ। ਤਨਖਾਹਾਂ ਕੱਢ ਰਹੇ ਨੇ ਜੀ, ਟਾਰਗੇਟ ਦਿੱਤੇ ਗਏ ਨੇ ਪੁਲਿਸ ਵਾਲਿਆਂ ਨੂੰ ਟਾਰਗੇਟ ਦਿੱਤੇ ਗਏ ਨੇ ਕਿ 15-15 ਚਲਾਨ ਰੋਜ਼ ਦੇ ਕੱਟਣੇ। ਵਾਏ ਬੋਸ, ਜਿੱਥੇ ਪਠਾਨਕੋਟ 'ਚ ਗੱਡੀ ਦੀ ਸਪੀਡ ਤੁਸੀਂ 20 ਤੋਂ ਜ਼ਿਆਦਾ ਨਹੀਂ ਵਧਾ ਸਕਦੇ, ਤੁਸੀਂ ਪਹਿਲੇ ਬੱਚਿਆਂ ਨੂੰ ਸਮਝਾ ਦਿਉ ਵੇਅਰ ਇਜ਼ ਪਾਰਕਿੰਗ। ਮੈਂ ਤਾਂ ਪਲਾਨ ਕੀਤਾ ਸੀ, ਉਹ ਤਾਂ ਕਰੋਨਾ ਆ ਗਿਆ, ਨਹੀਂ ਤਾਂ ਮੈਂ ਪਾਰਕਿੰਗ ਦਾ ਇੱਦਾਂ ਵੱਡਾ ਜੁਗਾੜ ਕਰ ਦੇਣਾ ਸੀ। ਯਾਦ ਕਰਦੇ ਲੋਕ, ਚਲੋ ਪਰਮਾਤਮਾ ਨੈਕਸਟ ਟਾਈਮ ਮੌਕਾ ਦੇਗਾ ਸਾਡੀ ਸਰਕਾਰ ਨੂੰ। ਤੁਸੀਂ ਚਲਾਨ ਕੱਟੀ ਜਾਂਦੇ ਹੋ, ਪਹਿਲੇ ਪਾਰਕਿੰਗ ਦਿਉ, ਜੇ ਤੁਸੀਂ ਪਾਰਕਿੰਗ ਦੇ ਦਿਉਗੇ ਬੱਚਿਆਂ ਨੂੰ, ਕੱਟ ਲਓ ਚਲਾਨ ਜੇ ਬਾਹਰ 'ਚੋਂ ਕੱਢਦਾ, ਗੱਡੀ ਖੜ੍ਹੀ ਕਰਨ ਦੀ ਜਗ੍ਹਾ ਨਹੀਂ, ਐਂਡ ਯੂ ਆਰ ਇਨਸ਼ੋਰਿੰਗ। ਮੈਂ SSP ਸਾਹਿਬ ਨੂੰ ਰਿਕੁਐਸਟ ਕਰਨਾ, ਮੈਂ DC ਸਾਹਿਬ ਨੂੰ ਰਿਕੁਐਸਟ ਕਰਨਾ, ਸਰ ਫਸਟ ਪਲੀਜ਼ ਪ੍ਰੋਵਾਈਡ ਦੀ ਬੇਸਿਕ ਫੈਸਿਲਿਟੀ, ਫਸਟ ਯੂ ਪ੍ਰੋਵਾਈਡ ਦੀ ਬੇਸਿਕ ਫੈਸਿਲਿਟੀ, ਦੈਨ ਯੂ ਹੈਵ ਆਲ ਰਾਈਟ ਟੂ ਕੱਟ ਦੀ ਚਲਾਨਸ। ਇਫ ਯੂ ਆਰ ਨੋਟ ਪ੍ਰੋਵਾਈਡਿੰਗ ਦੀ ਬੇਸਿਕ ਫੈਸਿਲਿਟੀ ਟੂ ਅਸ, ਯੂ ਹੈਵ ਨੋ ਰਾਈਟ ਟੂ ਕੱਟ ਐਨੀ ਚਲਾਨ। ਪਾਰਕਿੰਗ ਹੈ ਨਹੀਂ, ਹੁਣ ਡਲਹੌਜ਼ੀ ਰੋਡ ਹੈ ਜੀ, ਦੁਕਾਨਾਂ ਉਹਨਾਂ ਦੇ ਬੱਚੇ ਨਹੀਂ, ਡਲਹੌਜ਼ੀ ਰੋਡ ਹੈ, ਇੱਕ ਦੁਕਾਨ 'ਤੇ 5 ਬੱਚੇ ਕੰਮ ਕਰਦੇ ਨੇ, ਉਹਨਾਂ ਨੇ ਕਮਾ ਕੇ ਘਰ ਨਹੀਂ ਲੈ ਕੇ ਜਾਣਾ। ਬਾਹਰੋਂ ਗੱਡੀ ਆਉਂਦੀ ਹੈ, ਗੱਡੀ ਖੜ੍ਹੀ ਹੁੰਦੀ ਹੈ, ਤੁਸੀਂ ਉਹਦਾ ਚਲਾਨ ਕੱਢ ਦਿੰਦੇ ਹੋ। ਜਦੋਂ ਤੁਸੀਂ ਉਹਦਾ ਚਲਾਨ ਕੱਢ ਦਿੰਦੇ ਹੋ, ਅਗਲੀ ਵਾਰੀ ਉਹ ਕਿਸ ਤਰ੍ਹਾਂ ਆਏਗਾ? ਉਹ ਆਪਣੇ ਵਾਪਸ ਜਾਏਗਾ, ਦੀਨਾਨਗਰ ਜਾਏਗਾ, ਹਿਮਾਚਲ ਵਿੱਚ ਜਾਏਗਾ, JNK 'ਚ ਜਾਏਗਾ, ਉਹ ਕਹੇਗਾ ਭਰਾ ਪਠਾਨਕੋਟ ਨਾ ਜਾਈ, ਉਹਨਾਂ ਨੇ ਤੁਹਾਡਾ ਚਲਾਨ ਕੱਢ ਦੇਣਾ, ਅਤੇ ਚਲਾਨ ਨਾ ਕਟਾਈ, ਤੂੰ ਪੈਸਾ ਕੀ ਕਮਾਉਣਾ? 5,000 ਤਾਂ ਉਹਨਾਂ ਨੇ ਤੇਰੇ ਕੋਲੋਂ ਜੇਬ 'ਚੋਂ ਕਢਵਾ ਕੇ ਆਪਣੀ ਤਨਖਾਹ ਕੱਢ ਲੈਣੀ ਹੈ, ਤੇਰੇ ਵਾਲੀ ਤਨਖਾਹ ਉਹਨੇ ਖਾ ਜਾਣੀ ਹੈ। ਅਤੇ ਮੈਂ ਰਿਕੁਐਸਟ ਕਰਾਂਗਾ SSP ਸਾਹਿਬ, ਪਲੀਜ਼ ਟੇਕ ਇਟ ਅਪ ਵਿਦ ਦ ਗਵਰਨਮੈਂਟ, ਦਿਸ ਥਿੰਗ ਇਜ਼ ਕਿਲਿੰਗ ਆਵਰ ਬਿਜ਼ਨਸ, ਸਾਡਾ ਬਿਜ਼ਨਸ ਖਰਾਬ ਹੋ ਰਿਹਾ ਹੈ, ਸਾਡਾ ਬਿਜ਼ਨਸ ਨਾ ਖਰਾਬ ਕਰੋ, ਵਪਾਰੀਆਂ ਦੇ ਸਪੋਰਟ ਵਿੱਚ ਆਓ। ਵਪਾਰੀ ਜਿਸ ਦਿਨ ਖਤਮ ਹੋ ਗਿਆ ਪੰਜਾਬ 'ਚੋਂ, ਪਠਾਨਕੋਟ 'ਚੋਂ, ਤਾਂ ਵੈਸੇ ਨਹੀਂ ਪੰਜਾਬ ਦਾ ਕੁਛ ਰਹਿਣਾ। ਤਾਂ ਲੈਟ ਅਸ ਡੂ ਐਵਰੀਥਿੰਗ ਵਿੱਚ ਸਪੋਰਟ ਆਵਰ ਪੀਪਲ। ਹੁਣ ਯੂਥ ਹੈ ਜੀ, ਹੁਣ ਇੱਕ ਯੂਥ ਦਾ 2,000 ਦਾ ਚਲਾਨ ਕੱਟ ਗਿਆ, ਉਹ ਵਿਚਾਰੇ ਦਾ 300 ਯੂਨਿਟ 'ਤੇ ਤੁਸੀਂ 2 ਮਹੀਨੇ ਦਾ ਕਟਾਈ ਲਿਆ, ਕੀ ਕਰ ਰਹੇ ਹੋ? ਬਸ ਡੋਂਟ ਡੂ ਆਲ ਦੀਸ ਥਿੰਗਸ। ਕੋਈ ਇੱਥੇ 30 ਦੀ ਜਾਂ 100 ਦੀ ਸਪੀਡ 'ਤੇ ਨਹੀਂ ਚਲਾ ਰਿਹਾ। ਹਾਂ, ਕੋਈ ਇਲੀਗਲ ਕੰਮ ਕਰ ਰਿਹਾ, ਕੋਈ ਡਰੱਗਸ ਵੇਚ ਰਿਹਾ, ਕੋਈ ਇਲੀਗਲ ਇਲਿਸਿਟ ਲਿਕਰ ਨੂੰ ਵੇਚ ਰਿਹਾ, ਯੂ ਹੈਵ ਆਲ ਰਾਈਟ ਟੂ ਟੇਕ ਐਨੀ ਐਕਸ਼ਨ। ਬਟ ਅ ਪਰਸਨ ਇਜ਼ ਕਮਿੰਗ ਫਰੋਮ ਹੋਮ, ਕੋਈ ਪਿੰਡ 'ਚੋਂ ਆ ਰਿਹਾ, ਕੋਈ ਸ਼ਰੀਫ ਜੇ ਲੋਕ ਨੇ, ਉਹਨਾਂ ਨੂੰ ਤਾਂ ਵਿਚਾਰੇ ਨੂੰ ਪਤਾ ਹੀ ਨਹੀਂ ਹੋਣਾ, ਕੋਈ ਇੱਥੇ ਕੋਈ ਇੱਕ
200 रुपए की 300 रुपए की चीज़ खरीदन आ रहे हैं साढ़े पठानकोट साड़ी दुकान तो तुम और 5000 का चलान कट रहे हो, हाउ इट विल वर्क। तो मेरी एक अर्ज है, गवर्नमेंट मस्ट टेक इट्स हेल्दी। ऐ तो होगी जी आम आदमी पार्टी की इशूज बड़े ने, आई डोंट वॉन्ट टू गैट इन टू, मैं बीजेपी वाल भी आना जी। सब आज की डेट च प्राइस राइज की हालत देखो, 9 साल हो गए ने, वी आर इन टू नाउ इलेक्शन ईयर, वेयर इज प्राइस, तेल का प्राइस की है, टमाटर का प्राइस की है, दाल का प्राइस की है, इन्नी महंगाई जिंदगी कभी लोगों ने देखी सी, कमाइया है नहीं, और तुसी महंगाई साढ़े इन्नी ज़्यादा हो गई है, किसा चलेगा साहब। 10 करोड़ मैनू कहंदे सी शायद कि यूथ नू नौकरियां मिलनगियां, वेयर इज द वेयर आर द जॉब्स। एक MBA करन वाले बबली भाजी, एक MBA करन, मैं तो एक जॉब करने वाला आदमी है ना, दुख हुंदा भाई, मैं भी इंजीनियरिंग करके पढ़ लिख के जे मैं जोमैटो की सर्विस कर रहा हुंदा तो मेरे अंदर की फीलिंग आती। तो आई कैन फील कि जो बच्चे MBA करके PhD करके इंजीनियरिंग करके इफ दे आर ब्लडी सर्विसिंग कि अपने एक ब्लिंकेट करके एक ऐप खुली दी है, कुरियर सर्विस कर रहे हैं ना, वी आवर यूथ इज़ नॉट फॉर दैट थिंग। देश का माहौल ठीक करिए, राहुल जी इसी करके निकले दे ने यात्रा च, भाई इकट्ठे हो जाओ, प्यार नाल रह लो, डेवलपमेंट कर लो, ताकि अपने बच्चों वास्ते अपने यूथ वास्ते असी कुछ कर सकीए। तेरा जवाब तुसी देखना मिल जाना, जिन्ना मर्जी मीडिया के थ्रू तुसी करते रहो। कर्नाटका च भी 150 सीटा BJP नूं देतियां सी, कर्नाटका च भी 11 बजे तक जदों एक पोल दे रिजल्ट आ रही जीत गए तो दैन कांग्रेस वन। मध्य प्रदेश, छत्तीसगढ़, राजस्थान, यू सी पीपल आर फेड अप विद ऑल दीज थिंग्स। ए जीतांगे असी, ए भी जीतांगे। तो मैं यही कहांगा, चाहे BJP है हुण चंडीगढ़ है, भाई क्यों जदों पार्टीशन होया सी उदों ए दोनों डिवाइड हुई सी स्टेट, इट वॉज़ अ क्लीयर राइट कि चंडीगढ़ इज़ फॉर पंजाब। हूँ अज मैं BJP दे प्रधान साहब नू भी, चलो नवे आए ने, आए आस्क हिम वाई यू हैव नॉट रेज द इशू भाई, वैन चंडीगढ़ एडमिनिस्ट्रेशन हैज़ अलॉटेड, उन्होंने 10 एकड़ जगह चंडीगढ़ वास्ते हरियाणा नू अलॉट कर दिती है, वाई यू हैव नॉट रेज द इशू भाई। अपना स्टेट तो पहले ही है ना, तो मैं BJP दे अपने साथियों नू कहांगा कि प्लीज़ आ चीज़ां नू रोको, असी अपना राइट चंडीगढ़ दा किसा छड़ सकने हैं। तो देर आर नंबर ऑफ इशूज, महंगाई दा इशू है, अनएम्प्लॉय दा इशू, अनएम्प्लॉयमेंट दा इशू है, चंडीगढ़ दा इशू है, किसानों दा इशू देख लो तुसी, 750 किसान साढ़े शहीद होए जी पूरे पंजाब च, किन्ने होए, कौन मुद्दा चुक रहे हैं, कोई चुक रहे हैं जी, कणक आँदी सानू, राशन आंदा जी। इस बारी सेंट्रल गवर्नमेंट ने 2.6 लाख टन का जोड़ा सानू दिंदे सी वीट, वो कट के 2.36 लाख टन करता, चलो साढ़े टाइम भी हुंदा सी, पहले तो BJP नू करना नहीं सी चाहिदा, हुण जदों तुसी उन्हूं कर ही दिता, साड़ी सरकार सी उदों असी अपना पैसा पा के लोगों का कार्ड नहीं सी कटदे। हुण पिछली बारी सुनिया कि 20 या 30% का साढ़े कट लग्या, 35% का अगली बारी तुसी दे दोगे, मगर जिहड़ा उहदा पिछला कट लग्या उह क्यों नहीं दिंदे जी तुसी वापस। गरीब आदमी का एक अन्न का दाणा भी ताड़ी मारन का की हक रखता है। तुसी अमीर लोगों के 14 लाख करोड़ के लोन माफ कर सकते हो, यू कैन वेव ऑफ 14-15 लाख करोड़ लोन ऑफ बिग कंपनीज, बट गरीब आदमी का राशन तुसी जे पंजाब चाहना तो कट लेंदे हो। तो ये सारी चीज़ां, हुण राहुल जी की मैंबरशिप कटती, क्यों कट्टी, की कर रहा है बेचारा, लोगों की लड़ाई लड़ रहे सी ना, ही वॉज यात्रा साढ़े पठानकोट भी आई, उन्हें कोई इज़ फ्रॉम अ रिच फैमिली यार, वड्डे परिवार तो है, नहीं काम करना नहीं करना, मगर वो बंदा 4000 किलोमीटर चल के सानू यही समझा रहा ना कि भाई कट्ठे हो जाओ, यह देश ताई असी अगे बढ़ सकांगे। जिस दिन कट्ठे होए सी उदों असी आज़ाद हो गए सी, जदों ब्रिटिशर्स ने डिवाइड करके रखिया सी ते असी बर्बाद हो गए सी, 200 साल राज कर गए साढ़े ते,
तो जदों इकट्ठे किए सारे महात्मा गांधी जी ने जवाहर लाल नहरू जी ने सारे ने मिल के जदों शहादत हुई भगत सिंह जी दियाँ शहीद भगत सिंह जी दियाँ सारे दी शहादत हुई जदों सारे इकट्ठे होए तो यह चीज़ राहुल जी मैसेज देना चाह रहे हैं कि इकट्ठे हो जाओ। मैं यही कहांगा कि बड़ी बुरी हालत है, लोगों को इस चीज़ को समझना चाहिए, महंगाई को समझना चाहिए, अनइंप्लॉयमेंट को समझना चाहिए, किस दिशा च देश जा रहे हैं उन्हें समझना चाहिए। बहुत ज़्यादा एक्सपेरिमेंट हो गए ने, आम आदमी पार्टी भी तुसी देख ली है, होर देख लो जी, लेट अस गिव टाइम, कोई गल नहीं होर कर लो, मगर अपने आप को करैक्ट कर लो। तो थिंग्स आर वेरी बैड एंड पीपल आर फेसिंग इट। जो जो असी मुद्दे रेज किए हैं, मैं सरकार को यही कहांगा, आई एम अ सिटीजन ऑफ इंडिया और पंजाब के सिटीजन, असी सारे वालों एक पॉइंट है, इनू हैल्दी लियो, इनू हैल्दी लियो, इनू विंडिक्टिव ना होयो, उन्हों कोई प्रॉब्लम नहीं होंगी, मगर इनू हैल्दी लियो। हैल्दी की है कि इनू समझो, लोगों की आवाज़ ताडे अफसर साहबाना ने ताडे तक नहीं पहुँचानी, क्योंकि उन्होंने तो परफॉर्मेंस देनी, उन्होंने कहना सर बहुत अच्छा बहुत अच्छा बहुत अच्छा, असी ताडे उपर तक लोगों की आवाज़ पहुँचा रहे हैं, इस लोगों की आवाज़ नू सुनो, साडी गल नू सुनो ते इनू दुरुस्त करो। थैंक यू। पठानकोट में पहली बार ब्लोअर से तैयार की गई शीशे की तरह साफ और पत्थर की तरह मजबूत बर्फ अब बहुत कम दामों में उपलब्ध है। विवाह शादियों और पार्टियों और अन्य समारोह के लिए डायरेक्ट फैक्ट्री से अत्यधिक वाजिब दामों पर कम से कम दो ब्लॉक का ऑर्डर के लिए संपर्क करें कार्तिक आइस फैक्ट्री पर।